अद्धा साल 2022 अपने अंजाम ते पहुंच चुकिया है। पिछले 6 महीने संगीत जगत लई काफ़ी भारी रहे। गुरमीत बावा, लता मंगेशकर, सिद्धू मूसेवाला ते के वर्गे वड्डे वड्डे कलाकार सानू छड्ड के चले गए। इन्हां कलाकारां नू याद रखदे होए नज़र मारने हाँ पिछले 6 महीनों के 10 सब तो पॉपुलर गीतों वल। वो 10 गीत जिहड़े चर्चा विच रहण दे नाल नाल लोकां दे दिलां विच वी जगह बना पाए। इन्हां विचों कई गाणियां दे लिरिक्स विच शायद कई तरह के इशूज होण, पर इह लिस्ट सिर्फ पॉपुलैरिटी दे बेसिस ते बनाई गई है। असीं इन्हां गीतां दे व्यूज ते स्ट्रीम्स दे रियल होण दी कोई गारंटी नहीं लैंदे, पर फिर भी एक आइडिया जिहा सारियां नूं लग जांदा है वी किहड़ा गाणा हिट रिहा ते किहड़ा नहीं। सो विदाउट वेस्टिंग एनी मोर टाइम लैट स्टार्ट 10 मोस्ट पॉपुलर सॉन्ग्स ऑफ 2022 सो फार। नीतू दारू वर्गी लगनी है, बंदूक वांग फैर मारनी है, लोकी थोड़े बोर हो गए सन इको ही तरह के डुएट गीत सुन सुन के। निम्मो एल्बम का गीत तू ही की कर दे जे रिटन बाय अर्जुन टिल्लो एक मच नीडिड बदलाव लैके आया, एंड दर्शकों ने भी इस गीत नू प्यार देने वाली कोई कसर नहीं छड़ी। रीलों तो लैके मीम पेजिस तक यह गीत खूब सुर्खियां विच रहा। माझे की बोली ते गल्लां वर्गा यह गीत क्रिएटिविटी ते कॉमर्स का एक वधिया तालमेल सी। 23 मिलियन व्यूज ऑन यूट्यूब एंड 7 मिलियन स्ट्रीम्स ऑन स्पॉटिफाई इस गीत की कामयाबी की गवाही भरते ने। जॉर्डन संधू एक एहो जिहा कलाकार है जो बिना किसी रेस का हिस्सा बने कंसिस्टेंटली वधिया गाने लैके आउंदा रहिंदा है, एंड जदों गाने दे बोल हिट गीत लिखण वाली मशीन कप्तान ने लिखे होण एंड म्यूजिक दिता होवे दूजी हिट फैक्टरी दे मालक देसी क्रू ने, ते गाना मिसफायर करन दे ते वैसे भी चांसिस नहीं हुंदे, एंड ओही होया ब्लैक इफेक्ट दे नाल। शो स्टील हालांकि कीता, मेहरवानी दे फिनिशिंग टच ने, कप्तान दी बड़ी मिस्टीरियस ते वेरिएशंस नाल भरी कॉम्पोजिशन ने, ते जॉर्डन संधू दे शार्प वोकल्स ने। 28 मिलियन व्यूज ऑन यूट्यूब एंड 13 मिलियन स्ट्रीम्स ऑन स्पॉटिफाई दिस सॉन्ग वॉज अ क्लीन हिट। एक नवे कलाकार लई ट्रेंडिंग ते टॉप चार्ट्स तक पहुंचना बाज दी अख ते निशाना लाने तो भी औखा है। साल 2021 विच जो काम सिमरन कौर टाडली ने बारूद वर्गी ते विक्की ने टॉप नॉच गबरू नाल करके विखाया सी, उही काम 2022 विच दीप बाजवा दा ओही आनी ओही आ गीत करदा नजर आया। करम दे थोड़े देसी थोड़े रिलेटेबल लिरिक्स, डीजे फ्लो दा ढोल धमाके वाला म्यूजिक एंड ऑलवेज रिलायबल माही शर्मा दी स्ट्रोंग स्क्रीन प्रेजेंस, दीप बाजवा दा ए गीत उम्मीदां तो परे एक वड्डा हिट साबित होया। यूट्यूब ते 44 मिलियन ते स्पॉटिफाई ते 4.5 मिलियन स्ट्रीम्स हासिल कर चुकिया ए गीत दीप बाजवा नू एक वधिया प्लेटफॉर्म दे के गया अपने आप नू साबित करन दा। हुण वेखणा दिलचस्प होएगा कि अगे उह की लैके आउंदे ने। लिरिक्स ऑन वन साइड, ऑनेस्टली जदों मैं ये गाना पहली बार सुनिया सी मैनू कोई ज़्यादा पसंद नहीं आया, पर फिर मैं ये गाना एक क्लब विच सुनिया एंड उत्थे ये गाना सुन के अलग ही तरह की वाइब आई, एंड क्लब विच भी एक अलग तरह की एनर्जी आ गई सी। आफ्टर दिस सॉन्ग वॉज प्लेड ये गाना एक वक्रे तरह का साउंड सिस्टम डिजर्व करता है। क्लब्स विच, गड्डियां विच, हर पासे ये गाना हुण वजदा नज़र आ रहा है। प्रूफ हर वार की तरह इतने भी अपने म्यूजिक का जादू चलाते नजर आए, एंड करण औजला का तो वैसे ही हर गाना वड्डा बन जाता है बिकॉज ऑफ द काइंड ऑफ फैन फॉलोइंग ही इंजॉयज, एंड इतने वाई जी के नाल लैवल वैसे ही अप हो गया। 1.5 महीने में 22 मिलियन व्यूज ऑन यूट्यूब एंड 12 मिलियन स्ट्रीम्स ऑन स्पॉटिफाई दिस करण औजला सॉन्ग इज ऑन इट्स वे टू बिकम अ ह्यूज हिट। ਜਿਹੜੇ ਗਾਣੇ ਨੂੰ ਸ਼ੁਰੂ ਵਿੱਚ ਬਸ ਮਜ਼ਾਕ ਦਾ ਪਾਤਰ ਤੇ ਮੀਮਸ ਮਟੀਰੀਅਲ ਸਮਝਿਆ ਗਿਆ ਉਹ ਬਾਅਦ ਵਿੱਚ ਹਰ ਕਿਸੇ ਦੀ ਜ਼ਬਾਨ ਤੇ ਸੀ। ਜੈਸਮਿਨ ਸੈਂਡਲਸ ਇੱਕ ਲੰਮੇ ਟਾਈਮ ਬਾਅਦ ਕਿਸੇ ਕਮਰਸ਼ੀਅਲ ਗੀਤ ਵਿੱਚ ਨਜ਼ਰ ਆਏ, ਉੱਤੋਂ ਗੁਰ ਸਿੱਧੂ ਦਾ ਸਕਸੈਸਫੁਲ ਟਰੈਕ ਰਿਕਾਰਡ, ਕਪਤਾਨ ਦੇ ਆਲਵੇਜ਼ ਰਿਲਾਇਬਲ ਕੈਚੀ ਲਿਰਿਕਸ, ਇਹ ਕੋਲੈਬੋਰੇਸ਼ਨ ਉਮੀਦ ਤੋਂ ਕਾਫੀ ਵੱਡੀ ਸਾਬਤ ਹੋਈ। ਇਹ ਗਾਣਾ ਸਿਰਫ ਪੰਜਾਬ ਤੱਕ ਸੀਮਤ ਨਾ ਰਹਿ ਕੇ ਇੱਕ ਨੈਸ਼ਨਲ ਹਿੱਟ ਹੁੰਦਾ ਨਜ਼ਰ ਆਇਆ। ਹੁਣ ਤੱਕ ਗਾਣੇ ਦੇ ਯੂਟਿਊਬ ਤੇ 70 ਮਿਲੀਅਨ ਵਿਊਜ਼ ਤੇ ਸਪੋਟੀਫਾਈ ਤੇ 6.5 ਮਿਲੀਅਨ ਸਟ੍ਰੀਮਸ ਹੋ ਗਏ ਨੇ।
ਇਹ ਸਾਰੇ ਸਿੰਗਰ ਵੱਡੇ ਵੱਡੇ ਹਿੱਟ ਗਾਣੇ ਬਣਾ ਕੇ ਆਪਣੀ ਜ਼ਿੰਦਗੀ ਵਿੱਚ ਕਾਫੀ ਅੱਗੇ ਜਾ ਰਹੇ ਨੇ, ਪਰ ਸਾਡੇ ਵਿੱਚੋਂ ਕਈ ਲੋਕ ਉੱਥੇ ਹੀ ਖੜੇ ਨੇ। ਕੀ ਤੁਹਾਨੂੰ ਵੀ ਲੱਗਦਾ ਹੈ ਵੀ ਤੁਹਾਡੇ ਕਰੀਅਰ ਵਿੱਚ ਗਰੋਥ ਨਹੀਂ ਹੋ ਰਹੀ, ਜਾਂ ਫਿਰ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹਦੇ 'ਚ ਤੁਹਾਨੂੰ ਖੁਸ਼ੀ ਨਹੀਂ ਮਿਲ ਰਹੀ ਪਰ ਹੁਣ ਬਦਲ ਨਹੀਂ ਸਕਦੇ ਕਿਉਂਕਿ ਬੜੀ ਲੇਟ ਹੋ ਗਈ ਹੈ, ਜਾਂ ਫਿਰ ਤੁਸੀਂ ਫਰੈਸ਼ਰ ਹੋ ਐਂਡ ਤੁਹਾਨੂੰ ਲੱਗਦਾ ਹੈ ਵੀ ਇੱਕ ਵੱਡੀ ਕੰਪਨੀ ਵਿੱਚ ਵਧੀਆ ਜੌਬ ਲੈਣਾ ਤੇ ਕਿਸੇ ਸੁਪਨੇ ਤੋਂ ਘੱਟ ਨਹੀਂ ਹੈਗਾ। ਇਹਨਾਂ ਸਾਰੇ ਇਸ਼ੂਜ਼ ਦਾ ਹੁਣ ਤੁਹਾਨੂੰ ਸੋਲੂਸ਼ਨ ਮਿਲੇਗਾ ਰੀਲੈਵਲ ਬਾਏ ਅਨਅਕੈਡਮੀ ਵਿੱਚ। ਯਕੀਨ ਨਹੀਂ ਹੁੰਦਾ ਨਾ, ਸੁਣੋ ਫਿਰ। ਸੈਯਦ ਨੇ ਇੱਕ ਲੋਕਲ ਕਾਲਜ ਵਿੱਚ ਪੜ੍ਹ ਕੇ ਵੀ IITN ਦੇ ਲੈਵਲ ਦੀ ਬਲੂ ਸਟੈਕਸ ਕੰਪਨੀ ਵਿੱਚ ਇੱਕ ਟੈਕ ਜੌਬ ਹਾਸਲ ਕਰ ਲਈ, ਐਂਡ ਵਤਸਲ ਜਿਨ੍ਹਾਂ ਦੀ ਕਿ ਡਿਗਰੀ ਮਕੈਨੀਕਲ 'ਚ ਸੀ ਫਿਰ ਵੀ ਰੀਲੈਵਲ ਦੀ ਹੈਲਪ ਨਾਲ ਅੱਜ ਉਹ ਵਿੰਗੀਫਾਈ ਕੰਪਨੀ ਵਿੱਚ ਇੱਕ ਸੌਫਟਵੇਅਰ ਇੰਜੀਨੀਅਰ ਨੇ। ਰੀਲੈਵਲ ਦੇ ਥਰੂ ਜੌਬ ਲੈਣ ਲਈ ਤੁਹਾਨੂੰ ਐਕਸਪੀਰੀਅੰਸ ਜਾਂ ਬੈਕਗ੍ਰਾਉਂਡ ਦੀ ਲੋੜ ਨਹੀਂ, ਬਸ ਇੱਕ ਟੈਸਟ ਕਲੀਅਰ ਕਰਨਾ ਹੈ ਐਂਡ ਤੁਹਾਨੂੰ ਜੌਬ ਮਿਲ ਜਾਏਗੀ। ਐਂਡ ਟੌਪ ਦੀਆਂ ਕੰਪਨੀਜ਼ ਵਿੱਚ ਜੌਬ ਦਿਵਾਉਣ ਲਈ ਰੀਲੈਵਲ ਵਾਲੇ ਇੱਕ ਇਵੈਂਟ ਕਰਾ ਰਹੇ ਨੇ। ਜੇ ਤੁਸੀਂ 10 ਜੁਲਾਈ ਤੱਕ ਆਪਣਾ ਟੈਸਟ ਬੁੱਕ ਕਰਦੇ ਹੋ ਐਂਡ ਉਹਦੇ 'ਚ ਵਧੀਆ ਸਕੋਰ ਕਰਦੇ ਹੋ ਤਾਂ ਤੁਹਾਨੂੰ ਐਮਾਜ਼ੋਨ ਵੱਲੋਂ ਗਿਫਟ ਵਾਊਚਰ ਮਿਲ ਸਕਦੇ ਨੇ 30,000 ਰੁਪਏ ਤੱਕ ਦੇ। ਐਂਡ ਜੇ ਤੁਸੀਂ ਪੂਰਾ ਇਵੈਂਟ ਟੌਪ ਕਰਦੇ ਹੋ ਤਾਂ ਤੁਹਾਨੂੰ ਐਪਲ ਦੀਆਂ ਗੁਡੀਜ਼ ਮਿਲ ਸਕਦੀਆਂ ਨੇ ਜਿਵੇਂ ਕਿ ਆਈਫੋਨ, ਮੈਕਬੁੱਕ ਤੇ ਐਪਲ ਵਾਚ। ਰੀਲੈਵਲ ਵਿੱਚ ਟੈਸਟ ਦੇਣ ਲਈ ਐਂਡ ਅਲਟੀਮੇਟਲੀ ਜੌਬ ਲੈਣ ਲਈ ਤੁਹਾਨੂੰ ਸੇਲਸ, ਪ੍ਰੋਗਰਾਮਿੰਗ, ਐਨਾਲਿਟਿਕਸ, ਪ੍ਰੋਡਕਟ ਮੈਨੇਜਮੈਂਟ, HR ਤੇ ਕੰਟੈਂਟ ਰਾਈਟਿੰਗ ਵਰਗੀਆਂ 19 ਕੈਟੇਗਰੀਜ਼ ਮਿਲਣਗੀਆਂ। ਸੋ ਸੈਯਦ ਤੇ ਵਤਸਲ ਵਾਂਗ ਤੁਹਾਡੀ ਵੀ ਲਾਈਫ ਬਦਲ ਸਕਦੀ ਹੈ, ਤੁਸੀਂ ਵੀ ਇੱਕ ਵਧੀਆ ਜੌਬ ਹਾਸਲ ਕਰ ਸਕਦੇ ਹੋ, ਇਸ ਲਈ ਇਹ ਓਪਰਚੁਨਿਟੀ ਮਿਸ ਨਾ ਕਰਿਓ। ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ, ਹੁਣੇ ਜਾ ਕੇ ਕਲਿੱਕ ਕਰੋ ਤੇ ਆਪਣਾ ਟੈਸਟ ਬੁੱਕ ਕਰ ਲਓ ਫਟਾਫਟ। ਸਿੱਧੂ ਮੂਸੇਵਾਲਾ ਫਸਟ ਰਿਲੀਜ਼ ਆਫਟਰ ਹਿਸ ਡੈਥ SYL ਵਿੱਚ ਉਹਨਾਂ ਨੇ ਗੱਲ ਕੀਤੀ ਪੰਜਾਬ ਦੇ ਰਾਈਟਸ ਬਾਰੇ, ਐਂਡ ਇਸ ਗੀਤ ਨੇ ਰਿਲੀਜ਼ ਹੁੰਦਿਆਂ ਹੀ ਕਈ ਰਿਕਾਰਡ ਆਪਣੇ ਨਾਮ ਕਰ ਲਏ। ਮਹਿਜ਼ ਅੱਧੇ ਘੰਟੇ ਵਿੱਚ 1 million ਵਿਊਜ਼ ਕਰਨ ਦਾ ਰਿਕਾਰਡ, ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ, UK ਤੇ ਇੰਡੀਆ ਦੇ ਕਈ ਚਾਰਟਸ ਡੋਮੀਨੇਟ ਕਰਨ ਦਾ ਵਰਲਡ ਰਿਕਾਰਡ, ਐਂਡ ਉਸ ਦੇ ਨਾਲ ਨਾਲ 3 ਦਿਨਾਂ ਵਿੱਚ 39 million ਵਿਊਜ਼ ਹਾਸਲ ਕਰ ਚੁੱਕਿਆ ਸੀ ਇਹ ਗੀਤ। ਜੇ ਥੋੜ੍ਹੇ ਦਿਨ ਹੋਰ ਰੁਕਦਾ ਤਾਂ 100 million ਵੀ ਈਜ਼ੀਲੀ ਹੋ ਜਾਣੇ ਸਨ। ਆਪਣੇ ਕੰਟੈਂਟ ਕਰਕੇ ਵੀ ਇਸ ਗੀਤ ਨੇ ਕਾਫੀ ਨੈਸ਼ਨਲ ਹੈਡਲਾਈਨਸ ਇਕੱਠੀਆਂ ਕੀਤੀਆਂ। ਇਹ ਗਾਣਾ ਈਜ਼ੀਲੀ 1 of ਦਾ ਮੋਸਟ ਟਾਕਡ ਅਬਾਊਟ ਸੌਂਗ ਆਫ 2022 ਸੀ। ਵੈਸੇ ਦਿਲਜੀਤ ਦੋਸਾਂਝ ਦਾ ਬ੍ਰਾਂਡ ਇੰਨਾ ਵੱਡਾ ਹੈ ਵੀ ਉਹਨਾਂ ਤੋਂ ਇਸ ਤੋਂ ਘੱਟ ਤਾਂ ਵੈਸੇ ਵੀ ਅਸੀਂ ਉਮੀਦ ਨਹੀਂ ਕਰਦੇ। ਟੋਰੀ ਲੇਨਸ ਦੇ ਨਾਲ ਇਹ ਕੋਲੈਬੋਰੇਸ਼ਨ ਕਾਫੀ ਉੱਚੇ ਲੈਵਲ ਦੀ ਸਾਬਿਤ ਹੋਈ। ਲਿਰਿਕਸ ਪ੍ਰੋਬਲਮੈਟਿਕ ਸਨ ਵਿਦਆਊਟ ਅ ਡਾਊਟ, ਪਰ ਸ਼ਾਇਦ ਲੋਕਾਂ ਨੂੰ ਇਸ ਗੱਲ ਨਾਲ ਫਰਕ ਨਹੀਂ ਪੈਂਦਾ। ਡਿਸਕੋ, ਪਾਰਟੀ, ਕਲੱਬਸ, ਬਾਰਸ ਐਂਡ ਕਾਰਸ, ਹਰ ਪਾਸੇ ਇਹ ਗਾਣਾ ਵੱਜ ਰਿਹਾ ਹੈ। 41 million ਵਿਊਜ਼ ਔਨ YouTube ਐਂਡ 17 million ਸਟ੍ਰੀਮਸ ਔਨ Spotify। ਦਿਸ ਸੌਂਗ ਇਜ਼ 1 of ਦਾ ਬਿਗੈਸਟ ਹਿੱਟ ਆਫ 2022। ਇੱਦਾਂ ਨਹੀਂ ਚੱਲਦੇ ਪਿਆਰ ਸੋਹਣੀਏ, ਇੱਦਾਂ ਨਹੀਂ ਚੱਲਦੇ ਪਿਆਰ। ਸਾਲ 2021 ਵਿੱਚ ਵੀ ਰੋਲ ਇਨ, ਆਫਸ਼ੋਰ ਤੇ ਐਲੀਵੇਟਿਡ ਵਰਗੇ ਗੀਤਾਂ ਦੀਆਂ ਮਹਿਜ਼ ਆਡੀਓਜ਼ ਦੇ ਨਾਲ ਤਹਿਲਕਾ ਮਚਾਉਣ ਵਾਲੇ ਸ਼ੁਭ ਨੇ ਸਾਲ 2022 ਨੂੰ ਵੀ ਹੱਥੋਂ ਹੱਥ ਲਿਆ। ਉਹਨਾਂ ਦੇ ਨੋ ਲਵ ਗੀਤ ਨੇ ਵੀ ਇਕੱਲੀ ਆਡੀਓ ਦੇ ਨਾਲ ਹੀ ਹਨੇਰੀ ਲਿਆ ਦਿੱਤੀ। ਉਹਨਾਂ ਦੇ ਪਹਿਲੇ ਚੱਕਲੋ ਧਰਲ ਵਾਲੇ ਗੀਤਾਂ ਤੋਂ ਹਟ ਕੇ ਇਹ ਇੱਕ ਲਵ ਸੌਂਗ ਸੀ, ਪਰ ਫਿਰ ਵੀ ਗੀਤ ਨੂੰ ਇੱਕ ਵੱਡੀ ਕਾਮਯਾਬੀ ਮਿਲੀ। ਵਿਦ ਹਾਈ ਔਨ ਫੀਲ ਲਿਰਿਕਸ ਐਂਡ ਸ਼ੁਭ ਦਾ ਕਲਾਸਿਕ ਟੱਚ, ਦਿਸ ਸੌਂਗ ਹਿੱਟਸ ਡਿਫਰੈਂਟ। 40 million ਸਟ੍ਰੀਮਸ ਔਨ Spotify ਐਂਡ 25 million ਵਿਊਜ਼ ਔਨ YouTube। ਦਿਸ ਸੌਂਗ ਇਜ਼ ਅ ਹਿਊਜ ਹਿੱਟ। ਗਿਣਤੀ ਦੇ ਦਿਨ ਉਹ ਜਿਉਂਦੇ ਜਗ ਤੇ, ਅੰਤ ਨੂੰ ਤਰੱਕੀ ਜੀ ਦੀ ਵੈਰੀ ਬਣਦੀ, ਮਰਦ ਮਸ਼ੂਕਾਂ ਵਾਂਗੂ ਮੌਤ ਡੀਕਦਾ, ਖੌਰੇ ਕਦੋਂ ਖੜਕਾਊ ਦਰਵਾਜ਼ਾ ਮਿੱਠੀਏ, ਮੂਸੇਵਾਲਾ ਜਿਉਂਦਾ ਹੀ ਅਮਰ ਹੋ ਗਿਆ, ਕੁਝ ਇਦਾਂ ਦੀਆਂ ਲਾਈਨਸ ਦੇ ਨਾਲ ਭਰਿਆ ਸਿੱਧੂ ਮੂਸੇਵਾਲੇ ਦੀ ਡੈਥ ਤੋਂ ਮਹਿਜ਼ 15 ਦਿਨ ਪਹਿਲਾਂ ਰਿਲੀਜ਼ ਹੋਏ ਗੀਤ ਲਾਸਟ ਰਾਈਡ ਨੂੰ ਹੁਣ ਸੁਣ ਕੇ ਇਦਾਂ ਲੱਗਦਾ ਹੈ ਵੀ ਮੂਸੇਵਾਲੇ ਨੇ ਇਸ ਗੀਤ ਵਿੱਚ ਆਪਣਾ ਫਿਊਚਰ ਹੀ ਲਿਖ ਦਿੱਤਾ ਸੀ। ਸ਼ਾਇਦ ਇਹੀ ਕਾਰਨ ਹੈ ਵੀ ਇਹ ਗੀਤ 2022 ਦਾ ਮੈਸਿਵ ਗੀਤ ਬਣ ਗਿਆ। ਉਹਨਾਂ ਦੀ ਡੈਥ ਤੋਂ ਬਾਅਦ ਇਹ ਗੀਤ ਦੇਸ਼ਾਂ ਵਿਦੇਸ਼ਾਂ ਵਿੱਚ ਹਰ ਪਾਸੇ ਵੱਜਦਾ ਨਜ਼ਰ ਆਇਆ। ਵਾਜ਼ਿਰ ਪਾਤਰ ਦਾ ਮਿਊਜ਼ਿਕ ਤੇ ਗੁਰਜੰਟ ਪਨੇਸਰ ਦੀ ਵੀਡੀਓ, ਇਹ ਗੀਤ ਮਹਿਜ਼ 1.5 ਮਹੀਨੇ ਵਿੱਚ ਹੀ YouTube ਤੇ 100 million ਵਿਊਜ਼ ਤੇ Spotify ਤੇ 25 million ਸਟ੍ਰੀਮਸ ਕ੍ਰਾਸ ਕਰ ਚੁੱਕਿਆ ਹੈ। 1 of ਦਾ ਬਿਗੈਸਟ ਹਿੱਟ ਆਫ 2022 ਸੋ ਫਾਰ। ਮੇਰੇ ਡੋਲ ਜੁਦਾਈਆਂ ਦੀ ਤੈਨੂੰ ਖਬਰ ਕਿਵੇਂ ਹੋਵੇ, ਆ ਜਾਵੇ ਦਿਲ ਤੇਰਾ ਪੂਰਾ ਵੀ ਨਾ ਹੋਵੇ। ਕੋਕ ਸਟੂਡੀਓ ਸ਼ੁਰੂ ਤੋਂ ਹੀ ਮੋਸਟ ਓਰੀਜਨਲ ਹਟਕੇ ਤੇ ਲੈਜੈਂਡਰੀ ਗੀਤ ਬਣਾਉਣ ਲਈ ਜਾਣਿਆ ਜਾਂਦਾ ਹੈ, ਐਂਡ ਇਸੇ ਟ੍ਰੈਡੀਸ਼ਨ ਨੂੰ ਇੱਕ ਲੈਵਲ ਹੋਰ ਉੱਤੇ ਲੈ ਗਿਆ ਕੋਕ ਸਟੂਡੀਓ 14 ਦਾ ਪਸੂੜੀ।
extraordinary lyrics by Ali Sethi and Fazal Abbas, most artistic and poetic visuals, music straight out of some masterclass, and Ali Sethi te Shay Gill de nashile vocals, eh gaana masterpieces da vi masterpiece si. ਇਹੀ ਕਾਰਨ ਹੈ ਵੀ ਇਹ ਗਾਣਾ ਇੰਡੀਆ ਪਾਕਿਸਤਾਨ ਤੇ ਬੰਗਲਾਦੇਸ਼ ਦਾ ਸਾਲ 2022 ਦਾ ਸਭ ਤੋਂ ਵੱਡਾ ਹਿੱਟ ਸਾਬਤ ਹੋਇਆ 220 ਮਿਲੀਅਨ ਵਿਊਜ਼ ਔਨ ਯੂਟਿਊਬ ਐਂਡ 93 ਮਿਲੀਅਨ ਸਟ੍ਰੀਮਸ ਔਨ ਸਪੋਟੀਫਾਈ ਸੱਚ ਮੈਸਿਵ ਨੰਬਰਸ ਫਾਰ ਦਿਸ ਬਿਗੇਸਟ ਹਿੱਟ ਆਫ 2022 ਤੁਹਾਡੇ ਹਿਸਾਬ ਨਾਲ ਸਾਲ 2022 ਦਾ ਹੁਣ ਤੱਕ ਦਾ ਸਭ ਤੋਂ ਵੱਡਾ ਹਿੱਟ ਗੀਤ ਕਿਹੜਾ ਸੀ ਉਸਦਾ ਨਾਮ ਜ਼ਰਾ ਕਮੈਂਟ ਸੈਕਸ਼ਨ ਵਿੱਚ ਲਿਖ ਕੇ ਜ਼ਰੂਰ ਦੱਸਿਓ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ